बिस्मिल्लाहिर्रहमानिर्रहीम। अस्सलाम वालेकुम सारे बहन भाई, अल्लाह खुश रखिए, आबाद रखिए, चैनल सब्सक्राइब नहीं किया तो कर लिया ताकि हर वीडियो पर वक्त हर मिल सके। अच्छा जी, एक 1.5 मिनट रह गया हुआ रोज़ा खुलने च, सारिया चीज़ा तैयार है, लेकिन अभी कह रहे थे कि हमें राइट तो पूरी नहीं आना, तू लेट हो जाना, तू लेट हो जाना। अम्मा जी उन्होंने भी गई हैं, आके सारे काम भी किए, अल्लाह का लख लख शुक्र। दूसरा रायता गंडेरी, नहीं तेरे चावल में नहीं हों, बस 1 मिनट रह गया। अभी नमाज पढ़ ली और अभी चक्कर कटन लगे, चावल हजम कर लगे, अपने बेडशीटा उतार के मैंने रखी तैवा नहीं लगाइया, तो उस तो पहले मैं देना बर्तन समेट नवा, लाइट अगे नहीं सी जाती लेकिन हूँ जाती, फटाफट जोड़े अगे धोते या खुश्क होए उन्होंने उन्होंने जगह पर रखिए, जोड़े बाटिया चाय दीती से वो भी बर्तन आ गए वो भी धो लो, लाइटा जलाइए, लाइटा बंद सी उतलियाँ हम सारिया बंद कीतियाँ, लेकिन चावल भी ना किसी बॉल च पा के रख लाँ, उसके बाद मौसम जोड़ा ना खराब ना हो जाए, कि बॉल च पाव बॉल भी इन छोटा वो बर्तन सारे धो के मुंडे मार दिते, चाय आए खाने वाले और किचन भी साफ आ, हाँ जी उत्थे लेटे हुए पानी भी घेन लीए, दवाई खानी है नाल लिए, शीशे का गिलास अंदर रखिए, बर्तन बाजिया लो इसी टाइम भी टोकरी च रख लाँ, हाँ जी दवाई दी मैं लाइटा चला दी, पंखा चल रहा जी, इधर दवाई खा रही हूँ, अली दे लसन वगैरा वाटियां शहर बड़ा कम किते थके हुए, लेट के लाओ ना, चलो जी जी इशा की नमाज पढ़ ली है, तो गंडेरियाँ और गर्मा खाइए, भूख लगी है, रोड ते ना ते ते पैसे नहीं लाए, मेरी तरफ ये दा सिर नहीं बनिया हुआ जी, मेरी तरफ आ। अच्छा बड़ी गल की है नहीं आता, आलू बुखारा खजूरा बदाम ये खान लगी हैं, अगर गर्मी ने गड़ा दिता तो नींद नहीं आन दी, अली भी कुछ तबीयत ठीक नहीं है, मेरी भी तो जागद भुख लगी जाती है, है ना। अच्छा जी मैं उठ गई हूँ और अली तो अच्छे दिन नमाज पढ़ रही हूँ, मैं भी वजू कर लिया और मैं भी पढ़ती हूँ, पंखा चलाया तो मच्छर बहुत ज़्यादा वो, नमाज पढ़ ली और चावल गर्म कर दिया ना हूँ, क्योंकि अली ने रात का फ्रूट वगैरह खा के बदाम हाशा इतने रखी है, सुबह चकेंगे बर्तन धुपे पे, बस मैं ना भैन भी चावल पाव और गर्म करके अली ने दे दिया, क्योंकि अली ने रात ही कहा कि मेरे वास्ते जो आटा ना बाहर निकाले मैं चावल खाने, मैं कहा चलो ठीक है, चावल फ्रिज रखने से क्योंकि मौसम काफ़ी चेंज है ना, तो मैं क्या खराब ना हो जाए, रात गर्मी लग रही थी फिर मैं दरवाज़ा खोलिया पखा फुल छट के ना, अच्छा जी बर्तन में जोड़ दिते है, वाड़िया वास्ते चाय वास्ते है, शाम के खाने वास्ते एक मैं इतने रखी है, प्यालियाँ भी इतने रखी वो पानी का मग्गा ताज़ा पानी, नहीं तो चावल गर्म हो गया, चूल्हा बंद करिए, दूध अली लिया गया सारा
ਘਰ 'ਚ ਝਾੜੂ ਫੇਰ ਲਿਆ ਕਿਉਂਕਿ ਅੱਜ ਨੇ ਇੱਥੇ ਕਾਫ 'ਤੇ ਪੈਣਾ ਨਾ। ਮੈਂ ਕਿਹਾ ਬਾਅਦ ਫਿਰ ਅੰਮਾ ਜੀ ਨੇ ਵੀ ਅੱਜ ਨਾ ਝਾੜੂ, ਅਤੇ ਅਗਲੇ ਦਿਨ ਮੈਂ ਫੇਰਿਆ ਸੀ, ਬਿਲਕੁਲ ਵੀ ਕੁਛ ਨਹੀਂ ਨਿਕਲਿਆ, ਲੇਕਿਨ ਸਾਰਾ ਝਾੜੂ ਫਿਰ ਗਿਆ ਵਾ। ਕੁਰਸੀਆਂ ਵਗੈਰਾ ਇਹਨੂੰ ਸੈੱਟ ਬਾਅਦ 'ਚ ਕਰਨੀਆਂ, ਪਹਿਲੇ ਮੈਂ ਹੁਣ ਦੁੱਧ ਸੰਭਾਲ ਲਵਾਂ। ਬਾਹਰ ਵੀ ਲੱਗਦਾ ਭਾਈ ਆਇਆ ਪਾਣੀ ਲੈਣ ਵਾਸਤੇ, ਮੈਂ ਨਾ ਸਟੀਲ ਦੀ ਬਾਲਟੀ, ਪਤਾ ਉਹ ਪਿੱਛੇ ਕੋਈ ਫਿਰ ਗਿਆ, ਸਟੀਲ ਦੀ ਬਾਲਟੀ ਕੱਢਾਂ ਕਿਉਂਕਿ ਆਹ ਬਾਲਟੀ ਛੁੱਟੀ ਆ, ਵਾਢੇ ਜ਼ਿਆਦਾ ਵਾ। ਅਤੇ ਪਾਣੀ ਜਿਹੜਾ ਨਾ ਇਹ ਦੇਖੋ, ਇਹਨੂੰ ਅੱਛੀ ਤਰ੍ਹਾਂ ਧੋ ਕੇ, ਮੈਂ ਦੋ ਤਿੰਨ ਬਰਤਨ ਧੋਣੇ ਵਾਲੇ ਆ, ਇਹ ਵੀ ਧੋ ਲਵਾਂ ਅਤੇ ਪਾਣੀ ਭਰ ਕੇ ਦੇਵਾਂ। ਬਰਤਨ ਧੋ ਲਿਆ ਅਤੇ ਇਹ ਬਾਲਟੀ ਵੀ ਧੋ ਕੇ ਨਾ ਪਾਣੀ ਵਾਢਿਆ ਭਾਈ ਸੀ ਗੇਟ ਖੜਕਾ ਰਹੇ, ਅਤੇ ਚਾਹ ਬਣਾ ਕੇ ਦਿੰਦੀ ਹਾਂ, ਬਾਕੀ ਸੈਟਿੰਗ ਬਾਅਦ 'ਚ ਕਰੂੰਗੀ, ਫਿਲਟਰ ਵਾਲੇ ਪਾਣੀ ਦਿੰਦੀ ਹਾਂ। ਅਤੇ ਤਾਜ਼ੇ ਦੁੱਧ ਦੀ ਚਾਹ ਬਣਾ ਦਿੰਦੀ ਹਾਂ, ਜਲਦੀ ਬਣ ਜਾਏਗੀ। ਕੱਲ੍ਹ 9 ਜਣੇ ਸੀਗੇ, ਮੈਂ 10 ਪਿਆਲੀਆਂ ਕੱਢੀਆਂ, ਲੇਕਿਨ ਅੱਜ ਜਿਹੜਾ ਨਾ 12 ਜਣੇ ਆ, ਬਹੁਤ ਹੀ ਔਖੇ ਲੱਗੇ ਹੋਏ ਆ। ਮੂੰਹ ਹੀਰਾ ਸੀ, ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਅੱਛਾ ਜੀ, ਇਲਾਚੀਆਂ, ਸੌਂਫ, ਪੱਤੀ, ਚੀਨੀ ਪਾ ਦਿੱਤੀ ਆ, ਔਰ ਜੱਗ ਵੀ ਧੋ ਕੇ ਕੋਲ ਰੱਖ ਲਿਆ। ਆਪਾਂ ਪਿਆਲੀਆਂ ਕੱਢਾਂ, ਇਹਦੇ ਉੱਪਰ ਮੈਂ ਨਾ ਕੋਈ ਚੀਜ਼ ਦੇਵਾਂ ਤਾਂ ਕਿ ਨਾ ਜਲਦੀ ਪੱਕ ਜੇ ਚਾਏ। ਇਹ ਹੀ ਦੇ ਦਿੰਦੀ ਹਾਂ, ਅਤੇ ਸਟੀਲ ਵਾਲੀ ਬਾਲਟੀ ਦਾ ਉੱਧਰੋਂ ਢੱਕਣ ਦੇਖ ਕੇ ਲੈ ਕੇ ਆਉਂਦੀ ਹਾਂ, ਹਾਲੇ ਚਾਏ ਨਾ ਇੱਧਰੋਂ ਪੱਕਦੀ ਰਹੇ। ਬਾਲਟੀ ਵੀ ਬਸ ਬਸ ਚੱਲੀ ਪਾਣੀ। ਇੱਥੇ ਰੱਖਦੀ ਹਾਂ, ਇੱਕ ਪਿਆਲੀ ਹੋਰ ਜਿਹੜੀ ਹੋ ਗਈ। ਚਲੋ ਚਲੋ ਜੀ, ਪਿਆਲੀਆਂ ਤਿਆਰ। ਆ ਟੋਕਰੀ ਇੱਧਰ ਰੱਖਾਂ ਬਰਤਨ ਧੋਣੇ ਵਾਲੀ, ਇਹ ਭਰ ਚੱਲੀ ਉਹਦੇ ਨਾਲ ਮੈਂ ਢੱਕਣ ਦੇਖ ਲਿਆ ਵਾ, ਕਾ ਕੇ ਵਿੱਚ ਕੋਈ ਕਵਾ ਵਗੈਰਾ ਮੂੰਹ ਨਾ ਪਾਏ। ਇੱਥੇ ਇੱਕ ਪਿਆਲੀ ਹੋਰ ਪਈ ਸੀ, ਉਹ ਵੀ ਰੱਖਦਾ। ਪਿਆਲੀ ਬਾਲਟੀ ਪਾਣੀ ਭਰ ਕੇ ਰੱਖ ਲਈ ਆ, ਹੋਰ ਪਿਆਲੀਆਂ ਚੜ ਦਿੱਤੀਆਂ ਵਾ। ਇਹ ਵਾਲਾ ਬੜਾ ਮੁੱਕਾ ਨਾ, ਇਹਦੇ ਨਾਲ ਦੇਵਾਂਗੇ ਪਾਣੀ ਪਾਉਣਾ ਨਾ, ਟੱਕ ਉਹ ਨਾ ਪਾਣੀ ਪਾ ਦਿੱਤਾ, ਠੀਕ ਹੋ ਗਿਆ। ਅਤੇ ਮੈਂ ਜਿਹੜਾ ਨਾ ਚਾਏ ਨਿੱਕੇ ਮੱਗੇ ਨਾਲ ਫੈਂਟ ਲੈਂਦੀ ਹਾਂ। ਆ ਬਈ ਮੈਂ ਕਹਾਂ ਪਿਆਲੀਆਂ 11 ਸੀ, ਇੱਕ ਕਿੱਥੇ ਆ। 11 ਪਿਆਲੀਆਂ, ਇੱਕ ਕੱਪ ਔਰ ਪਾਣੀ ਦੀ ਬਾਲਟੀ। ਅਲੀ ਨੂੰ ਕਹਿੰਦੀ ਆ ਪਾਣੀ ਦੀ ਬਾਲਟੀ ਪਕੜਾਇਓ, 2 ਚੱਕਰ ਲੱਗਣੇ ਆ। ਦੁੱਧ ਵੀ ਤਾਜ਼ਾ ਅਤੇ ਦੁੱਧ ਵੀ ਚਾਏ ਨੂੰ ਹਲੇ ਪਤਾ ਵੀ ਨਹੀਂ। ਇਹ ਵਿਚਾਰੀ ਹਲੇ ਨਹੀਂ ਇਸਤੇਮਾਲ ਹੋਈ, ਇਹ ਮੈਂ ਸ਼ੀਸ਼ੇ ਦਾ ਸਾਫ਼ ਕਰੂੰ ਮੋਚੀ ਕਰਾਂ। ਪਾਣੀ ਦੀ ਬਾਲਟੀ ਪਾਈ ਆ ਔਰ ਪਿਆਲੀਆਂ ਦਿੱਤੀਆਂ ਅਲੀ ਨੂੰ, ਮੈਂ ਕਿਹਾ ਦੇਖਿਆ ਅਤੇ ਚਾਏ ਵੀ ਰੇਜੇ ਪਈ ਆ, ਆ ਕੇ ਫਿਰ ਚਾਏ ਲੈ ਜਾਓ। ਜੱਗ ਭਰ ਕੇ ਚਾਏ ਦਾ ਇਹ ਪਈ ਆ, ਆਹ ਲੈ ਜਾਓ ਚਾਏ। ਹਾਂਜੀ ਇਹ ਚਾਏ ਲੈ ਜਾਓ, ਮੈਂ ਬਰਤਨ ਧੋ ਲਾਂ। ਪਾਣੀ ਲੈ ਗਏ ਭਾਈ? ਚਲੋ ਇਹ ਵੀ ਪਕੜਾ ਦਿਓ, ਪਾਈਏ ਲੈ ਕੇ ਜਾਣਾ ਨਾ, ਪਾਣੀ ਨਹੀਂ ਪੀਣਾ ਉਹਨਾਂ ਨੇ। ਹਾਂਜੀ ਇਹ ਲੈ ਦੇਣਾ ਨੀ, ਕਹਿੰਦਾ ਪਾਣੀ ਪਾਉਣਗੇ ਫਿਰ। ਕੱਲ੍ਹ ਵੀ ਦਿੱਤਾ ਸੀਗਾ? ਹਾਂਜੀ ਕੱਲ੍ਹ ਵੀ ਦਿੱਤਾ ਸੀ, ਮੈਂ ਹੀ ਧੋਤਾ ਸ਼ਾਮ। ਪਾਣੀ ਕਹਿੰਦਾ ਪਾਉਣਾ ਬਾਲਟੀ 'ਚ, ਇੱਦਾਂ ਨਹੀਂ ਨਾ ਪੈਂਦਾ। ਅੱਛਾ ਜੀ ਦਿਆਂ ਨਹੀਂ ਚਾਏ? ਰਜਾਈ ਦੇ ਵਿੱਚ ਰੱਖ ਦਿਓ। ਚਲ ਬਾਅਦ 'ਚ ਕਰ ਲਉਂਗੀ, ਜਿੱਦਾਂ ਤੁਸੀਂ ਕਹੋਗੇ ਕਿ ਜਿੱਦਾਂ ਤੁਸੀਂ ਕਹਿੰਦੇ ਹੋ ਕਰ ਲੈਂਦੇ। ਆ ਇੱਕ ਕੰਬਲ ਕੱਢਣਾ ਪੈਣਾ, ਇਹ ਕੱਢ ਲਿਓ। ਹਾਂਜੀ ਕਿਉਂਕਿ ਅੰਮਾ ਜੀ ਇਹਨੂੰ ਵੀ ਹੁਣ ਰੈਡ 'ਤੇ ਅੰਮਾ ਜੀ ਨੇ ਦੇ ਦੇਣਾ, ਇਹ ਮੈਂ ਲੈਣਾ ਵਾ, ਅਤੇ ਤੁਸੀਂ ਤਾਂ ਲੈਂਦੇ ਹੀ ਨਹੀਂ ਵੈਸੇ ਵੀ, ਇਹ ਉਹ ਕੇਸ ਇੱਕ ਤੁਹਾਨੂੰ ਦੇ ਦਾਂ, ਕਿਉਂਕਿ ਫਿਰ ਮੈਨੂੰ ਪੱਖਾ ਜਦੋਂ ਚੱਲਦਾ ਲੱਤਾਂ 'ਚ ਦਰਦ ਹੋਣ ਲੱਗ ਪੈਂਦੀ ਆ। ਚਲਾਈ ਅੰਮਾ ਜੋਗੀ ਲਿਆਓ ਇੱਕ, ਤੁਸੀਂ ਵੀ ਵਿਛਾਣੀ ਥੱਲੇ। ਚਲੋ ਫਿਰ ਕੱਢ ਲਓ, ਤਲਾਈਆਂ ਵੀ ਕੱਢ ਲਓ ਨਾਲ ਲੱਗਦੀਆਂ। ਇੱਥੇ ਬਾਹਰ ਰੱਖ ਲਓ ਨਾ, ਤਲਾਈਆਂ ਕੱਢ ਕੇ ਉੱਥੇ ਆ ਜਾਣਾ। ਤਲਾਈਆਂ ਪਰੇ ਪਈਆਂ ਵਾ।
ਬੈਡਸ਼ੀਟਾਂ ਸਭ ਤੋਂ ਥੱਲੇ ਦਿੱਤੀਆਂ ਹੋਈਆਂ ਸੀ, ਐਸੇ ਤਾਂ ਕਹਿੰਦੇ ਤੁਹਾਨੂੰ ਉੱਤੇ ਰੱਖਿਆ ਕਰੋ, ਤੁਸੀਂ ਕਿਹੜਾ ਮੰਨਦੇ? ਸਭ ਤੋਂ ਥੱਲੇ ਬੈਡਸ਼ੀਟਾਂ ਕੱਢੀਆਂ ਕਿਹੜੇ ਵਕਤਾਂ ਨਾਲ ਮੈਂ ਕੱਲੋਂ ਪਤਲੀਆਂ, ਫਿਰ ਤੁਸੀਂ ਕਹਿਣਾ ਸੀ ਗਰਮ ਫਿਰ ਵਿਛਾ ਦਿੱਤੀਆਂ। ਮੇਰੇ ਇੰਨੇ ਰਾਤੀ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ ਜੀ, ਸਮਝ ਦਰਦ ਨਾ। ਚਲਾਈਆਂ ਉਹ ਭਰੇ ਪਈਆਂ, ਰਜਾਈਆਂ ਨਹੀਂ ਕੱਢਣੀਆਂ ਸਦਾ ਨੀਰਾ। ਚਲੋ ਤੁਸੀਂ ਆਪਣਾ ਇੱਥੋਂ ਕਰੋ, ਮੈਂ ਉਹਨੇ ਤੇਰਾ ਕੁਰਸੀਆਂ ਸੈੱਟ ਕਰਾਂ, ਕੁਰਸੀਆਂ ਥੋੜ੍ਹਾ ਇੱਧਰ ਨੂੰ ਕਰਕੇ ਨਾ ਸੈੱਟ ਕਰਦੀ ਹਾਂ। ਕਵਰ ਉੱਪਰ ਰੱਖਣਾ, ਬੈਡਸ਼ੀਟਾਂ ਨੀਚੇ ਰੱਖ ਦਿਓ ਸਰਦੀਆਂ ਵਾਲੀਆਂ ਵਾ, ਇਹ ਕਵਰ ਮੈਨੂੰ ਪਕੜਾ, ਉਹ ਦੂਸਰੀ ਪੱਲੀ ਬੈਡਸ਼ੀਟ ਚੱਕ ਲਓ ਨਾ, ਸਿਰਾਣੇ ਵਿੱਚ ਹੀ ਇਹਨਾਂ ਦੇ ਫਿਰ ਗੁਆਚ ਜਾਂਦੇ ਆ। ਦੋ ਰਜਾਈਆਂ ਉਧਰਲੇ ਪੇਟੇ 'ਚ ਰੱਖ ਕੇ ਆਏ ਹਾਂ, ਕਿਉਂਕਿ ਪੂਰੀਆਂ ਨਹੀਂ ਸੀ ਆਉਣੀਆਂ ਨਾ, ਨਾਲੇ ਫਿਰ ਗਰਮੀ ਵਾਲਾ ਸਮਾਨ ਹੁਣ ਕੱਢਣਾ ਰੱਖਣਾ ਪਿਆ ਕਰਨਾ। ਇਹ ਉੱਤੇ ਰੱਖ ਦਿਓ, ਕੜਾਹੀਆਂ ਵਿਛਾ ਕੇ ਤਾਂ ਚਾਦਰਾਂ ਵਿਛਾ ਦੀ ਬੁਰੀਆਂ ਲੱਗਦੀਆਂ ਪਈਆਂ ਤੇ ਫਿਰ ਬਾਹਰ ਜ਼ਰੂਰ ਕਰਨੀਆਂ ਸੀ, ਫਿਰ ਗੰਦੀਆਂ ਲੱਗਦੀਆਂ ਕੋਈ ਆ ਹੀ ਜਾਂਦਾ। ਚਲ ਜਦੋਂ ਚਾਦਰ ਦੇ ਥੱਲੇ ਆ ਜਾਣੀਆਂ, ਹਾਂ ਵਿਛਾ ਦੀਆਂ ਚਾਦਰ ਦੇ ਥੱਲੇ ਹੀ ਹੋਣੀਆਂ, ਤਾਂ ਇਹ ਕਿਹੜਾ ਵੀ ਕੁਛ ਕਹਿਣ ਲੱਗੀਆਂ ਵਾ। ਦੋ ਤਾਂ ਵਿਛਾ ਦੀਏ, ਤੀਸਰਾ ਮੰਜਾ ਹਾਂ ਇਹ ਵਾਲੇ, ਇਹ ਗੂੰਜਣੀ ਬਹੁਤ ਆ, ਚੱਕ ਕੇ ਕਰਦੇ ਹਾਂ। ਮੰਜਾ ਪਰਲਾ ਇੱਦਾਂ ਲਾਉਣਾ ਵੀ ਦਰਵਾਜ਼ਾ ਸਿੱਧਾ ਖੁੱਲਦਾ ਰਹੇ, ਕਿਉਂਕਿ ਅੰਮਾ ਜੀ ਨੇ ਇੱਧਰ ਪਾਵਾਂਗੇ ਨਾ ਉੱਧਰ, ਫਿਰ ਮੈਂ ਕੁਛ ਸ਼ੈ ਸ਼ੂ ਪਕਾਉਣੀ, ਫਿਰ ਇਹ ਤਰ੍ਹਾਂ ਦੂਰ ਹੋ ਜਾਂਦਾ ਮੰਜਾ। ਥੱਲਿਓ ਭੰਨ ਦਿਓ ਜਾਂ ਚਾਦਰ ਪਰ ਇਹਨੂੰ ਖਿੱਚ ਲਓ, ਬਸ ਇਹ ਮੈਂ ਤਾਂ ਕਿਸੇ ਭੰਨ ਦੇਣਾ ਸੀ। ਚਲੋ ਚਲੋ ਜੀ, ਕੁਰਸੀਆਂ ਵੀ ਸੈੱਟ ਹੋ ਗਈਆਂ ਅਤੇ ਇਹ ਵੀ ਸੈੱਟ ਹੋ ਗਏ। ਮੈਂ ਹੁਣ ਜਿਹੜੇ ਭਾਈਆਂ ਚਾਹ ਬਣਾ ਕੇ ਦਿੱਤੀ ਸੀ ਉਹ ਜਿਹੜੇ ਨਾ ਬਰਤਨ ਧੋ ਲਵਾਂ, ਰਜ਼ਾਈ ਰੱਖ ਦਿੱਤੀ ਆ, ਕਿਉਂਕਿ ਰੋਜ਼ਿਆਂ ਤੋਂ ਬਾਅਦ ਜਿਹੜਾ ਫਿਰ ਨਾ ਗੰਦੂਗੇ, ਕਿਉਂਕਿ ਰੋਜ਼ਿਆਂ ਦੇ ਵਿੱਚ ਆਬਾਦਤ ਸਹਿਰੀ ਅਫਤਾਰੀ ਕਰਦੇ ਹਾਂ, ਕੋਈ ਵਾਢੇ ਵੀ ਲੱਗੇ ਚਾਹੇ ਪਾਣੀ ਮੱਸੀ ਫਿਰ ਮੈਂ ਪੂਰੀ ਆਉਂਦੀ ਹਾਂ, ਅਤੇ ਇਹ ਤੋਂ ਬਾਅਦ ਜਿਹੜਾ ਨਗਾਦ ਲਓ ਇੱਕ ਰਜ਼ਾਈ ਆ, ਮੈਂ ਉੱਥੇ ਕਿਹੜਾ ਵਰਲ ਜੇ ਪੈ ਟਾਈਮ ਲੱਗਾ ਤਾਂ ਕਰ ਵੀ ਲਊਂਗੀ, ਜੇ ਨਾ ਲੱਗਾ ਫਿਲਹਾਲ ਮੈਂ ਰੱਖ ਦਿੱਤੀ। ਮੈਂ ਕੀ ਕਹਿੰਦੀ ਹਾਂ, ਉਹ ਵੱਡੀ ਮੰਜੀ ਪਈ ਰਹੇ, ਬੰਦਾ ਛੱਤ ਵਾਲੀ ਥੱਲੇ ਲਾ ਲਵੇ। ਹਾਂ ਬਸ ਸਹੀ ਇਹੀ ਲਿਆਇਆ, ਕਿਉਂਕਿ ਫਿਰ ਤਾਂ ਜੀ ਭਾਈ ਅਸਲਮ ਨਵਰ ਹੁਣੀ ਆ ਜਾਂਦੇ, ਫਿਰ ਵੱਡੀ ਮੰਜੀ ਤਾਂ ਕੋਈ। ਚਲੋ ਇਹ ਕੀ ਗੱਲ ਲੱਗੇ ਹੁਣ, ਚਲੋ ਰੱਖ ਲਓ। ਕਮਰੇ ਦਾ ਦਰਵਾਜ਼ਾ ਖੋਲ੍ਹਿਆ, ਕਿਉਂਕਿ ਇੱਥੇ ਮੈਂ ਨਾ ਰਜ਼ਾਈਆਂ ਧੋ ਰੱਖੀਆਂ ਵਾਂ, ਅਤੇ ਹੁਣ ਮੈਂ ਨਾ ਰੋਟੀਆਂ ਕਿੰਨੀਆਂ ਪਈਆਂ ਤਿੰਨ ਚਾਰ, ਉਹ ਕਵੀਆਂ ਚੂਰ ਕੇ ਆਉਂਦੀ ਹਾਂ। ਅੱਛਾ ਜੀ, ਇਹ 'ਚ ਨਾ ਸੁਬਹਾ ਦਵਾਈ ਪੀਤੀ ਸੀਗੀ, ਇਹ ਗਲਾਸ ਇੱਥੇ ਰੱਖਾਂ, ਇਹ ਕੇਨ ਬੋਤਲ ਭਰ ਕੇ ਵੀ ਰੱਖ ਦਿੱਤੀ ਆ, ਕੇਨ ਹਾਲੀ ਅੰਮਾ ਜੀ ਬਣਾ ਲਓ ਆਏ ਆ, ਅਤੇ ਉਹ ਇਹ ਵੀ ਭਰ ਕੇ ਫਰਿੱਜ 'ਚ ਰੱਖਾਂ, ਬਰਫ਼ ਵਾਲਾ ਪਾਣੀ ਜਿਹੜਾ ਨਾ ਪਹਿਲੀ ਬਾਲਟੀ ਭਾਈਆਂ ਨੇ ਪੀ ਲਈ ਸੀ, ਅਤੇ ਹੁਣ ਪਿਆਲੀਆਂ ਧੋ ਕੇ ਵੀ ਰੱਖੀਆਂ ਵਾਂ, ਅਤੇ ਇਹ ਚਾਹ ਵਾਲੇ ਬਰਤਨ ਧੋਤੇ ਆ, ਸ਼ਾਮੀ ਫਿਰ 2 ਵਜੇ ਜਾਂ 3 ਵਜੇ ਜਿੰਨੀ ਵਜੇ ਭਾਈ ਉਹਨੂੰ ਮੰਗਣਗੇ ਫਿਰ ਚਾਹ ਦੇਵਾਂਗੇ, ਅਤੇ ਹੁਣ ਮੈਂ ਬਰਫ਼ ਪਾ ਕੇ ਨਾ ਭੇਜ ਕੇ ਹਟੀ ਹਾਂ। ਪਾਣੀ ਠੰਡਾ ਮੰਗਦੇ ਸੀ, ਕਹਿੰਦੇ ਭਾਈ ਗਰਮੀ ਲੱਗਦੀ ਆ।